गुड मॉर्निंग। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਜੀ? ਉਮੀਦ ਕਰਦਾ ਤੁਸੀਂ ਸਾਰੇ ਜਿੱਥੇ ਵੀ ਹੋਵੋਗੇ ਤੇ ਖੁਸ਼ ਹੋਵੋਗੇ ਜੀ। ਤੇ ਅੱਜ ਅਸੀਂ ਚੱਲੇ ਹਾਂ ਜੀ ਮੇਲੇ। ਇਹ ਇਤਿਹਾਸਿਕ ਮੇਲਾ ਬਾਬਾ ਬਿਧੀ ਚੰਦ ਜੀ ਛੀਨਾ, ਬਾਬਾ ਅਵਤਾਰ ਸਿੰਘ ਜੀ ਦੁਆਰਾ ਹਰ ਸਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ, ਜਿਹੜਾ ਕਿ ਪੈਂਦਾ ਪਿੰਡ ਸੋਹਰ ਸਿੰਘ ਵਿਖੇ। ਤੇ ਇਹ ਸੋਹਰ ਸਿੰਘ ਪਿੰਡ ਪੈਂਦਾ ਜੀ ਅੰਮ੍ਰਿਤਸਰ 'ਚ। ਤੇ ਬਣੇ ਰਹੋ ਜੀ ਤੁਸੀਂ ਮੇਰੇ ਯੂਟਿਊਬ ਚੈਨਲ 'ਤੇ, ਅੱਗੇ ਵੇਖਾਂਗੇ ਕੀ ਹੁੰਦਾ ਮੇਲੇ 'ਚ, ਬਣੇ ਰਹੋ ਜੀ। ਪਹੁੰਚ ਚੁੱਕੇ ਹਾਂ ਜੀ ਸੋਹਰ ਸਿੰਘ ਮੇਲੇ ਤੇ। ਤੇ ਲਓ ਜੀ ਨਜ਼ਾਰੇ, ਆਏ ਜੀ ਮੇਨ ਦੁਆਰ ਗੁਰਦੁਆਰਾ ਸਾਹਿਬ ਦਾ। ਤੇ ਇੱਧਰ ਬਿਲਕੁਲ ਇਹਦੇ ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ, ਜਿਵੇਂ ਕਿ ਤੁਸੀਂ ਸਾਰੇ ਜਣੇ ਵੇਖ ਸਕਦੇ ਆ ਰਿਹਾ ਜੀ। ਅੱਗੇ ਹੋਰ ਵੀ ਜੋ ਕੁਛ ਅਸੀਂ ਵੇਖਾਂਗੇ ਤੁਹਾਨੂੰ ਨਾਲ ਨਾਲ ਜ਼ਰੂਰ ਵਿਖਾਈ ਜਾਵਾਂਗੇ, ਤੇ ਬਣੇ ਰਹੋ। ਬਾਬਾ ਅਵਤਾਰ ਸਿੰਘ ਜੀ ਉਹ ਇੱਧਰ ਬੈਠੇ ਹੋਏ ਕਮਰਿਆਂ ਚ, ਜਾਂ ਉੱਥੇ ਸਟੇਜ ਤੇ ਗਏ ਹੋਣੇ, ਇੱਥੇ ਭੀੜ ਜੀ ਹੋਈ ਫਿਰ ਬਾਬੇ ਇੱਥੇ ਹੋਣਗੇ। ਸ਼ਰਦਾਈ ਤੇ ਜ਼ਰੂਰ ਬਾਬਾ ਡੰਡਾ ਵੇਖੋ, ਆਹੋ ਉਹ ਦੱਸ ਕੇ ਪਿਉਣਗੇ ਹੈ ਜਿਹੜੇ ਮੇਰੇ ਵੀਰ ਭਰਾ ਨਹੀਂ ਜਾਣਦੇ ਜੀ, ਆਹ ਬਣਦੀ ਹੈ ਸ਼ਰਦਾਈ। ਥੈਂਕ ਯੂ ਸੋ ਮਚ, ਚੈੱਕ ਕਰੋ ਜੀ ਨਜ਼ਾਰੇ, ਵੇਖੋ ਸਿੰਘਾਂ ਦੇ ਘੋੜੇ, ਕਿਆ ਬਾਤ ਹੈ। ਤੁਹਾਡੀ
ਵੱਡੀ ਵੱਡੀ ਹੋਏ ਮਗਰੋਂ ਬਹੁਤ ਤੇਰ ਤੋਂ ਤਿੰਨ ਗੁਣਾ ਹੀ ਘੋੜਾ ਚੈੱਕ ਕਰੋ ਹਾਈਟ ਕਿਆ ਬਾਤ ਜੋ ਲੜਦੇ ਤੁਰਕੀ ਫੌਜ ਕਹਾਉਂਦੇ ਨੇ ਦੀਨ ਕੇ ਹੇਤ ਜੋ ਲੜਦੇ ਤੁਰਕੀ ਫੌਜ ਕਹਾਉਂਦੇ ਨੇ ਵੈਰੀ ਨੂੰ ਸੌਦਾ ਲਾਉਣ ਲਈ ਸਿੰਘ ਤੁਰੇ ਆਉਂਦੇ ਨੇ ਵੈਰੀ ਨੂੰ ਸੌਦਾ ਲਾਉਣ ਲਈ ਸਿੰਘ ਤੁਰੇ ਆਉਂਦੇ ਨੇ ਵੈਰੀ ਨੂੰ ਸੌਦਾ ਲਾਉਣ ਲਈ ਇਹ ਨੇ ਜੀ ਬਾਬਾ ਅਵਤਾਰ ਸਿੰਘ ਜੀ ਦੇ ਵੱਡੇ ਪੁੱਤਰ ਬਾਬਾ ਪ੍ਰੇਮ ਸਿੰਘ ਜੀ ਦੁਨੀਆ ਤੋਂ ਸੋਹਣਾ ਰੁਤਬਾ ਸਿੰਘਾਂ ਸਰਦਾਰਾਂ ਦਾ ਜ਼ਾਲਿਮ ਨੂੰ ਛੱਡਦਾ ਨਹੀਂ ਓਏ ਭੁੱਖਾ ਬਸ ਪਿਆਰਾਂ ਦਾ ਦੁਨੀਆ ਤੋਂ ਸੋਹਣਾ ਰੁਤਬਾ ਸਿੰਘਾਂ ਸਰਦਾਰਾਂ ਦਾ ਜ਼ਾਲਿਮ ਨੂੰ ਛੱਡਦਾ ਨਹੀਂ ਓਏ ਭੁੱਖਾ ਬਸ ਪਿਆਰਾਂ ਦਾ ਚੁੱਕੀ ਹੈ ਅੱਤ ਜਿੰਦਾ ਨੇ ਨਿਹੰਗਾਂ ਸਿੰਘਾਂ ਦਾ ਮੇਲਾ ਸ਼ੁਰੂ ਹੋਣ ਵਾਲਾ ਤੇ ਲੋ ਜੀ ਨਜ਼ਾਰੇ ਹੋਣ ਦੇ ਘੋੜਿਆਂ ਦੇ ਦੌੜਦੇ ਜੀ ਪੂਰੇ ਪੂਰੇ ਕਿਆ ਬਾਤ ਹੈ ਜੀ ਵੇਖੋ ਜੀ ਵੇਖੋ ਆਜ
ਪਾਵੇ ਹੋਲ ਤੇਰਾ ਖਾਲਸਾ।